ਪੰਜਾਬ ਦੇ ਮੋਹਾਲੀ ਜ਼ਿਲ੍ਹੇ ਦੇ ਫੇਸ 11 ਪੁਲਿਸ ਨੇ ਮਿਸ ਚੰਡੀਗੜ੍ਹ ਨੂੰ ਕਾਬੂ ਕੀਤਾ ਜੋ ਕਿ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਲੋਕਾਂ ਨਾਲ ਠੱਗੀ ਕਰ ਰਹੀ ਸੀ। ਹਾਲਾਂਕਿ ਵਿਦੇਸ਼ ਭੇਜਣ ਦੇ ਨਾਂ ਤੇ ਕਰੋੜਾਂ ਦੀ ਠੱਗੀ ਜਿਹੜੀ ਕੀਤੀ ਗਈ ਹੈ। ਹਾਲਾਂਕਿ ਉਹਦਾ ਜਿਹੜਾ ਬੇਟਾ ਹੈ ਤੇ ਅਰਪਣਾ ਜਿਹੜੀ ਮਿਸ ਚੰਡੀਗੜ੍ਹ ਰਹਿ ਚੁੱਕੀ ਹੈ ਉਸ ਨੂੰ ਕਾਬੂ ਕੀਤਾ ਹੈ ਤੇ ਪੁੱਛਗਿੱਛ ਕਈ ਚੀਜ਼ਾਂ ਦਾ ਖੁਲਾਸਾ ਵੀ ਹੋ ਰਿਹਾ ਤੇ ਰਿਕਵਰੀ ਵੀ ਕੀਤੀ ਗਈ ਹੈ। ਸਾਡੇ ਨਾਲ ਡਿਪਟੀ ਸੁਪਰਡੈਂਡੈਂਟ ਆਫ ਪੁਲਿਸ ਹਰਸਿਮਰਨ ਸਿੰਘ ਬਲ ਨੇ। ਬਲ ਸਰ, ਕਿਉਂਕਿ ਲਗਾਤਾਰ ਪੁਲਿਸ ਵੱਲੋਂ ਲੋਕਾਂ ਨੂੰ ਵੀ ਅਵੇਅਰ ਕੀਤਾ ਜਾਂਦਾ ਹੈ, ਹਾਲਾਂਕਿ ਇਹ ਮਿਸ ਚੰਡੀਗੜ੍ਹ ਨੂੰ ਕਾਬੂ ਕੀਤਾ ਗਿਆ, ਇਨਵੈਸਟੀਗੇਸ਼ਨ 'ਚ ਕੀ ਚੀਜ਼ਾਂ ਸਾਹਮਣੇ ਆਈ ਅਤੇ ਰਿਕਵਰੀ ਕੀ ਹੈ? ਬੇਸਿਕਲੀ ਸਾਡੇ ਕੋਲ ਇਹ ਮੁਕੱਦਮਾ ਸੀਗਾ ਪਿਛਲੇ ਸਾਲ ਦਾ, ਇਹ ਸੰਜੇ ਸਿੰਘ, ਅਰਪਣਾ ਅਤੇ ਅਪਰਨਾ ਵੀ ਉਹਦਾ ਨਾਮ ਕਈ ਵਾਰ ਕਿਹਾ ਜਾਂਦਾ ਅਤੇ ਉਹਦੇ ਬੇਟਾ ਕੁਨਾਲ, ਇਹਨਾਂ 'ਤੇ ਅੱਡ ਅੱਡ ਮੁਕੱਦਮੇ ਸੀ ਪਿਛਲੇ 25 ਤੋਂ ਉੱਤੇ ਮੁਕੱਦਮੇ ਹੈ ਸਾਡੇ ਕੋਲ ਠਾਣੇ ਸੁਹਾਣੇ। 7 ਜੁਲਾਈ ਨੂੰ ਮੇਰੇ ਖਿਆਲ ਪਹਿਲਾ ਪਰਚਾ ਦਰਜ ਹੋਇਆ ਸੀਗਾ ਇਹਨਾਂ 'ਤੇ ਲਾਸਟ ਈਅਰ, ਇਹ ਉਦੋਂ ਦੇ ਭੱਜੇ ਹੋਏ ਸੀਗੇ ਅਤੇ ਕੀ ਕਹਿੰਦੇ ਪਰਸੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਜੀ। ਅਤੇ ਇਨੀਸ਼ੀਅਲੀ ਇਨਵੈਸਟੀਗੇਸ਼ਨ 'ਚ ਕੀ ਆਇਆ ਅਤੇ ਰਿਕਵਰੀ ਹੁਣ ਤੱਕ ਦੀ ਕੀ ਹੈ ਸਰ? ਬੇਸਿਕਲੀ ਇਮੀਗ੍ਰੇਸ਼ਨ ਦਾ ਫਰੋਡ ਕਰਦੇ ਸੀਗੇ ਲੋਕਾਂ ਨੂੰ ਕਮਰਸ਼ੀਅਲ ਦੇ ਕਰਕੇ ਅਤੇ ਇਮੀਗ੍ਰੇਸ਼ਨ ਫਰੋਡ ਬਾਹਰ ਭੇਜਣ ਦੇ ਨਾਮ 'ਤੇ ਠੱਗੀ ਲਾਉਂਦੇ ਸੀਗੇ, ਜਿਹਦੇ ਰਿਗਾਰਡ ਦੇ ਵਿੱਚ ਅਸੀਂ ਇਹਨਾਂ ਅਰੈਸਟ ਪਾਈ ਹੈ। ਅਤੇ ਇਹਦੇ ਕੋਲ ਪਹਿਲਾਂ 500 ਗ੍ਰਾਮ ਸੋਨਾ, 7 ਲੱਖ ਰੁਪਈਆ ਅਤੇ ਇੱਕ ਫੋਰਡ ਦੀ ਗੱਡੀ ਰਿਕਵਰ ਹੋਈ ਸੀਗੀ। ਉਸ ਤੋਂ ਬਾਅਦ 2 ਦਿਨ ਦੇ ਪੁਲਿਸ ਰਿਮਾਂਡ ਦੇ ਦੌਰਾਨ 200 ਗ੍ਰਾਮ ਜਿਹੜਾ ਸੋਨਾ ਹੋਰ ਰਿਕਵਰ ਹੋਇਆ। ਸਰ, ਇਨੀਸ਼ੀਅਲ ਇਨਵੈਸਟੀਗੇਸ਼ਨ 'ਚ ਇਹ ਵੀ ਆਇਆ ਕਿ ਲਾਅ ਫਰਮ ਖੋਲੀ ਹੋਈ ਸੀ ਆਪਣੇ ਮੁੰਡੇ ਨੂੰ ਐਜ਼ ਆ ਐਡਵੋਕੇਟ ਜਿਹੜਾ ਹੈਗਾ ਉਹ ਸ਼ੋਅ ਕਰਦੇ ਜੀ? ਹਾਂਜੀ, ਉਹ ਵੀ ਆਪ ਵੀ ਲਾਇਰ ਹੈ, ਸੰਜੇ ਸਿੰਘ ਜੇਲ੍ਹ ਦੇ ਅੰਦਰ ਹੈ। ਇਹਨਾਂ 'ਤੇ ਕਈ ਹੋਰ ਮੁਕੱਦਮੇ ਦਰਜ ਹੋਏ ਹੈ, ਜਿਹੜੇ ਮੈਂ 28 ਮੁਕੱਦਮੇ ਅਤੇ ਸਾਡੇ DSP City 2 ਦੇ ਏਰੀਏ ਦੇ ਵਿੱਚ ਹੀ। ਠੀਕ ਹੈ ਸਰ, ਪੰਜਾਬ ਦੇ ਵਿੱਚ ਵੀ ਹੋਰ ਵੀ ਕਿੱਥੇ ਜਿਹੜੇ ਮਾਮਲੇ ਦਰਜ ਨੇ ਹੁਣ ਇਨਵੈਸਟੀਗੇਸ਼ਨ 'ਚ? ਹਾਂ, ਇਹਦੇ ਵਿੱਚ ਅਜੇ ਤੱਕ ਤਾਂ ਸਾਡੇ ਵਾਲੀ ਉਹ ਹੀ ਹੋਇਆ, ਜੇਕਰ ਕੋਈ ਹੋਰ ਆਏ ਤੁਹਾਨੂੰ ਵੱਖਰੇ ਤੌਰ 'ਤੇ ਬਰੀਫ ਕਰ ਦਿੱਤਾ ਜਾਊਗਾ। ਸਰ, ਹੋਰ ਵੀ ਕੋਈ ਇਨਵੋਲਵਮੈਂਟ ਸਾਹਮਣੇ ਆ ਰਹੀ ਹੈ ਕਿ ਇਹ ਤਿੰਨੋਂ ਜਿਹੜੇ ਹਸਬੈਂਡ ਵਾਈਫ ਤੇ ਉਹਨਾਂ ਦਾ ਬੇਟਾ ਹੀ ਪੂਰਾ ਚਲਾਉਂਦੇ ਸੀ? ਇਹ ਬੇਸਿਕਲੀ ਇਹੀ ਚਲਾਉਂਦੇ ਸੀ। ਹੁਣ ਵੀ ਇਹਨਾਂ ਨੇ ਜਿਹੜੇ ਆਪਣਾ ਕੀ ਕਹਿੰਦੇ ਅਰੈਸਟ ਦੇ ਦੌਰਾਨ ਇਹਨਾਂ ਨੇ ਜਿਹੜਾ 106 ਸੈਕਟਰ ਦੇ ਵਿੱਚ MR 'ਚ ਇਹਨਾਂ ਨੇ ਆਪਣਾ ਘਰ ਜਿਹੜਾ ਸੀਗਾ ਉਹਨੂੰ ਵੇਚ ਕੇ ਅਤੇ ਇਹ ਪੈਸੇ ਲਏ ਸੀਗੇ ਅਤੇ ਸਾਨੂੰ ਮੁਕਬਰੀ ਹੋਈ ਸੀ ਜਿੱਥੇ ਬੰਦੇ ਉੱਥੋਂ ਉਹਨਾਂ ਦੀ ਫੇਸ 11 ਦੀ ਪਾਰਟੀ ਨੇ ਅਰੈਸਟ ਕੀਤੇ। ਅਤੇ ਸਰ, ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਆਇਆ ਕਿੱਥੇ ਕਿੱਥੇ ਇਹਨਾਂ ਨੇ ਪ੍ਰੋਪਰਟੀ ਜਿਹੜੀ ਹੈਗੀ ਹੈ ਉਹ ਕਿੱਥੇ ਕਿੱਥੇ ਇਹਨਾਂ ਨੇ ਪਹਿਲ ਲਾਇਆ? ਇਹੀ ਤੁਹਾਨੂੰ ਮੈਂ ਦੱਸ ਰਿਹਾ ਵੀ 106 ਸੈਕਟਰ ਦੀ MR ਦੀ ਪ੍ਰੋਪਰਟੀ ਜਿਹੜੀ ਸੀਗੀ ਉਹੀ ਵੇਚ ਕੇ ਇਹਨਾਂ ਨੇ ਮਤਲਬ ਲਿਕੁਇਡ ਮਨੀ ਬਣਾ ਕੇ ਅਤੇ ਪੈਸੇ ਦਿੱਤੇ ਹੈ। ਅਤੇ ਬਾਹਰ ਭੇਜਣ ਦੇ ਕੁਝ ਭੱਜਣ ਦੀ ਫਿਰਾਕ ਸੀਗੀ ਕੁਝ ਇਸ ਤਰ੍ਹਾਂ ਦੀ ਹੁਣ ਤੱਕ ਗੱਲ ਆਈ? ਹਾਂ, ਉਹ ਅਜੇ ਫਿਲਹਾਲ ਮਤਲਬ ਇਹ ਤੁਸੀਂ ਆਪ ਵੇਖੋ ਨਾ ਵੀ 1 ਸਾਲ ਤੋਂ ਵੱਖ ਵੱਖ ਟਿਕਾਣਿਆਂ 'ਤੇ ਰਹਿ ਰਿਹਾ ਅਤੇ 7/7/2023 ਦਾ ਪਹਿਲਾ ਪਰਚਾ ਸੀਗਾ ਅਤੇ ਅੱਜ ਹੁਣ ਜੁਲਾਈ ਦੇ ਵਿੱਚ ਅਸੀਂ ਇਹਨਾਂ ਨੂੰ ਉਹ ਕਰ ਰਹੇ ਹਾਂ। ਇਸ ਕਰਕੇ ਫਿਲਹਾਲ ਹਜੇ ਵੀ ਕੋਈ ਆਫਿਸ ਵਗੈਰਾ ਖੋਲਿਆ ਹੋਇਆ ਸੀਗਾ ਸਰ ਮੋਹਾਲੀ 'ਚ ਜਾਂ ਨਹੀਂ? ਨਹੀਂ, ਅਜੇ ਇਸ ਗੱਲ ਦੀ ਕੋਈ ਪੁਸ਼ਟੀ ਨਹੀਂ ਹੋਈ, ਪਰ ਇਹ ਕਿਤੇ ਅੱਡ ਅੱਡ ਜਗ੍ਹਾਵਾਂ 'ਤੇ ਲੋਕੇ ਰਹਿ ਰਹੇ ਸੀ। ਬਿਲਕੁਲ, ਜਿੱਦਾਂ ਸਰ ਨੇ ਦੱਸਿਆ ਕਿ ਲਗਾਤਾਰ ਇਨਵੈਸਟੀਗੇਸ਼ਨ 'ਚ ਕਈ ਚੀਜ਼ਾਂ ਦਾ ਖੁਲਾਸਾ ਹੋਇਆ ਕਿ ਕਿੱਥੇ ਕਿੱਥੇ ਪ੍ਰੋਪਰਟੀ, ਇਹ ਸਾਰੀ ਚੀਜ਼ਾਂ ਨੂੰ ਲੈ ਕੇ ਹੁਣ ਪੁਆਇੰਟ ਟੂ ਪੁਆਇੰਟ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਗੋਲਡ ਜਿਹੜਾ ਸਰ ਨੇ ਦੱਸਿਆ ਕਿ ਪਹਿਲਾਂ 500, ਉਸ ਤੋਂ ਬਾਅਦ ਦੁਬਾਰਾ ਜਦ ਪੂਰੀ ਇਨਵੈਸਟੀਗੇਸ਼ਨ ਹੋਈ, ਰਿਮਾਂਡ ਲੈ ਕੇ ਉਦੋਂ ਪੁੱਛਗਿੱਛ ਹੋਈ, ਹੋਰ ਵੀ ਚੀਜ਼ਾਂ ਦੀ ਰਿਕਵਰੀ ਹੋਈ ਹੈ। ਗੱਲਬਾਤ 'ਚ ਇਨਵੈਸਟੀਗੇਸ਼ਨ 'ਚ ਹੋਰ ਕਈ ਚੀਜ਼ਾਂ ਦਾ ਖੁਲਾਸਾ ਹੋ ਸਕਦਾ ਹੈ ਜਿਸ ਨੂੰ ਲੈ ਕੇ ਹੁਣ ਪੁਲਿਸ ਆਉਣ ਵਾਲੇ ਸਮੇਂ 'ਚ ਜਿਹੜੀ ਹੈਗੀ ਇਹਦੀ ਜਾਣਕਾਰੀ ਸਾਂਝਾ ਕਰੂ।
ਮੋਹਾਲੀ ਤੋਂ ਕੈਮਰਾਮੈਨ ਵਿਨੋਦ ਕੁਮਾਰ ਨਾਲ ਮਨੋਜ ਰਾਠੀ, ਨਿਊਜ਼ 18 ਪੰਜਾਬ।